ਜ਼ਿਮਨੀ ਚੋਣ ਦਾ ਹਿਸਾਬ ਕਿਤਾਬ ਲਾਈ ਬੈਠੇ ਆਪ ਵਿਧਾਇਕ ਐਚਐਸ ਫੂਲਕਾ ਦੀ ਅਸਤੀਫਾ ਗੇਮ ਹੁਣ ਉਹਨਾਂ ਤੇ ਪੁੱਠੀ ਪੈਂਦੀ ਦਿਖ ਰਹੀ ਹੈ। ਦਰਸਲ ਅਕਾਲੀ ਦਲ ਦਾ ਕਹਿਣਾ ਹੈ ਕਿ ਫੂਲਕਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਤੇ ਆਧਾਰਹੀਨ ਕੇਸ ਦਰਜ ਕਰਾਉਣ ਦੀ ਕੋਸ਼ਿਸ਼ 'ਚ ਜੁਟੇ ਨੇ। ਇਸ ਦੇ ਚੱਲਦਿਆਂ ਉਹਨਾਂ ਸੁਪਰੀਮ ਕੋਰਟ ਬਾਰ ਕੌਂਸਲ ਤੋਂ ਮੰਗ ਕੀਤੀ ਹੈ ਕਿ ਫੂਲਕਾ ਦਾ ਲਾਇਸੈਂਸ ਰੱਦ ਕੀਤਾ ਜਾਵੇ ਤੇ ਉਹਨਾਂ ਦੇ ਵਿਰੁੱਧ ਸਖ਼ਤ ਕਾਰਵਾਈ ਵੀ ਕੀਤੀ ਜਾਏ। ਅਕਾਲੀ ਦਲ ਨੇ ਫੇਸਬੁੱਕ ਰਾਹੀਂ ਇਹ ਜਾਣਕਾਰੀ ਦਿੱਤੀ ਹੈ। ਜ਼ਿਕਰਯੋਗ ਹੈ ਕਿ ਫੂਲਕਾ ਨੇ ਬੇਅਦਬੀ ਮਾਮਲਿਆਂ 'ਚ ਤਤਕਾਲੀ ਸੀਐਮ ਤੇ ਪੁਲਿਸ ਮੁਖੀ ਖਿਲਾਫ਼ 15 ਸਤੰਬਰ ਤੱਕ ਕਾਰਵਾਈ ਨਾ ਹੋਣ ਦੀ ਸੂਰਤ 'ਚ 5 ਕੈਬਨਿਟ ਮੰਤਰੀਆਂ ਦਾ ਅਸਤੀਫਾ ਮੰਗਿਆ ਤੇ ਖੁਦ ਵੀ ਅਸਤੀਫਾ ਦੇਣ ਦੀ ਗੱਲ ਕਹੀ ਹੋਈ ਹੈ, ਜੋ ਕਿ ਉਹਨਾਂ ਦੇ ਸਿਆਸੀ ਕਰੀਅਰ ਦਾ ਤੀਜਾ ਅਸਤੀਫਾ ਹੋਏਗਾ ਤੇ ਇਸ ਐਲਾਨ ਦੇ ਬਾਅਦ ਫੂਲਕਾ ਲਗਾਤਾਰ ਘਿਰਦੇ ਜਾ ਰਹੇ ਨੇ। ਬਿਊਰੋ ਰਿਪੋਰਟ, ਦੈਨਿਕ ਸਵੇਰਾ ਟੀਵੀ।